वाहेगुरु जी की फतेह। अज की गुरमत क्लास में हाजिरी भरने वाले सारे वीर भैनों जी आए आखते हैं। हर सोमवार की तरह वीर हरजीत सिंह जी साढ़े नाल सिख राज मर्यादा भी दिती हुई अरदास की शब्दावली की विस्थार सहित व्याख्या सांझी कर रहे हैं। पिछले हफ्ते उन्होंने विसादान के बारे गल की सी, अज भरोसा दान के जो अर्थ भाव हैं उन्होंने बारे आप जी विचार साझे करेंगे। उन्होंने बेनती है कि आज की विचार आरंभ करें जी। वाहिगुरु जी का खालसा, वाहिगुरु जी की फतेह। वाहिगुरु साहब जीओ, एक ओंकार सतनाम करता पुरख निर्भौ निर्वैर अकाल मूरत अजूनी शैवं गुरप्रसाद। वाहगुरु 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 वाहगुरु। वाहगुरु जी का खालसा, वाहगुरु जी की फतेह। सम्मान जो गुरु सवारियो, पंथ प्रवानत सिख रहत मर्यादा दे विच जो अरदास दा स्वरूप सानू बयान किया गया है, उस अरदास दे स्वरूप विच आई हुई शब्दावली दी असी लड़ीवार विचार कर रहे हां। पिछले हफ्ते विसाह दान दे उत्ते असी विचारां कीतियां सन, अज भरोसे दान दी गल करांगे। विसाह ते भरोसा आपसी मिलदे लफ्ज हन। भरोसा शब्द दा मूल भद्र आशा शुभ आशा तो बनिया है। किसे पासों चंगी आस पैदा हुंदी होवे भरोसा उहदे उत्ते हुंदा है। जिहदे कोलों सानूं मदद दी आस होवे उहदे उत्ते भरोसा हुंदा है। सच्चा भरोसा हमेशा आस होर पक्की करदा है ते कच्चा भरोसा कदी नाल नहीं निभ सकदा, टुट जांदा है। जे संसार दा भरोसा जिहड़ा है कूड़ दा भरोसा है, सच्चा भरोसा भरोसा एक अकाल पुरख वाहिगुरु का है। तो गुरमत विच इसे इको दे भरोसे नूं ते ही निर्भर रहन दा सानू हुक्म किया गया है। इस वास्ते ही गुरबाणी की शुरुआत ही एक ओंकार तो ही होंदी है। साहिब मेरा एको है भाई एको है दी गल गुरबाणी ने बार बार की है। जे श्री गुरु ग्रंथ साहब जी की असीं बाणी नूं वेखदे आ, अनेक ही शब्द साढ़े को समर्थ समर्थक स्वरूप के रूप में आए हैं। भरोसा, टेक, आसरा, आधार, ओट, पना, तकिया, शरण, एक शब्द आपसी मिलते शब्द हैं। उन्होंने अर्थ भाव भी लगभग मिलते हुए नजर आते हैं। भरोसे की मालक की सेवक की आपसी रिश्ते के उत्ते डिपेंड करता है। मालक का खसमाना साढ़े अंदर भरोसा पैदा करता है, तो साडा भरोसा साढ़े मालक के उस खसमाने लगातार पक्का पीढ़ी गंढ बनता रहा है। भरोसे की गल जो असं करते हैं तो भरोसे के अर्थ की हैं, असं दूजे लफ्जा च कहे भरोसे के अर्थ हैं विश्वास, भरोसे के अर्थ हैं यकीन। पर इसके अर्थ करते हैं गुरमुखा ने जो अरदास अर्थ किए हैं थोड़े जे डीप हैं। विश्वास है प्रभु का, विश्वास है अपने सतगुरु का, विश्वास है अपनी रहनी का, अपने जीवन का। यह भरोसा साढ़े वाल होना चाहिए है। विश्वास अपनी रहनी के उत्ते हुए मेरे को रहत है, मैं गुरु का हाँ, गुरु मेरा है। उस भरोसे का अर्थ किन्ना क बन सकता है भी जे यकीन भी ना हो तो साड़ी मदद भी ना करे तो यह कितों भरोसा होएगा। भरोसे नाल ही वाहिगुरु के हर वेले सहाय होने की आस असी बच सकते बन सकते हाँ। दुनिया च रब ते भरोसा बनाउणा, गुरु ते भरोसा बनाउणा, गुरु दित्ती हुई रहत ते भरोसा बनाउणा, यह एक बहुत वड्डा काम है, बड़े वड्डा आत्मक कुरबानी है। भरोसा
ਆਪਾਂ ਤਿਆਗਣ ਤੋਂ ਬਿਨਾਂ ਨਹੀਂ ਬਣ ਸਕਦਾ। ਕਿਸੇ ਨੂੰ ਭਰੋਸਾ ਆਪਣੇ ਆਪ ਉੱਤੇ ਹੈ, ਕਿਸੇ ਨੂੰ ਭਰੋਸਾ ਕਿਸੇ ਉੱਤੇ ਹੈ। ਭਾਈ ਨਿਹਾਲ ਸਿੰਘ ਜੀ, ਕਵੀ ਨਿਹਾਲ ਸਿੰਘ ਨੇ ਬਹੁਤ ਹੀ ਵਧੀਆ ਇੱਕ ਲਾਈਨਾਂ ਲਿਖੀਆਂ ਹਨ। ਕਹਿੰਦੇ ਨੇ, ਕਿਸੇ ਨੂੰ ਭਰੋਸਾ ਜ਼ਮੀਨ ਉੱਤੇ ਹੈ, ਜ਼ਮਾਨੇ ਦੇ ਉੱਤੇ ਹੈ। ਕਿਸੇ ਨੂੰ ਭਰੋਸਾ ਆਪਣੀ ਨੌਕਰੀ ਉੱਤੇ, ਆਪਣੇ ਵਪਾਰ ਉੱਤੇ ਹੈ। ਕਿਸੇ ਨੂੰ ਭਰੋਸਾ ਸ਼ਾਹਾਂ ਪਾਤਸ਼ਾਹਾਂ ਰਾਜਭਾਗ ਦੇ ਉੱਤੇ ਹੈ। ਕਿਸੇ ਨੂੰ ਭਰੋਸਾ ਆਪਣੇ ਪਰਿਵਾਰ ਉੱਤੇ, ਆਪਣੇ ਕੰਮਕਾਰ ਉੱਤੇ ਹੈ। ਕਿਸੇ ਨੂੰ ਭਰੋਸਾ ਚ ਆਪਣੀ ਚਲਾਕੀ ਉੱਤੇ ਹੈ, ਆਪਣੇ ਮਾਣ ਉੱਤੇ ਹੈ, ਆਪਣੀ ਸਿਆਣਪ ਉੱਤੇ ਹੈ। ਪਰ ਇਹ ਭਰੋਸੇ ਬਿਨਸਨਹਾਰ ਹਨ। ਅਖੀਰ ਤੇ ਕਵੀ ਨਿਹਾਲ ਸਿੰਘ ਜੀ ਲਿਖਦੇ ਹਨ, ਮੌਕੋ ਤੋਂ ਭਰੋਸੋ ਏਕ ਗ੍ਰੰਥ ਜੀ ਮਹਾਰਾਜ ਪੇ। ਬੜੇ ਪਿਆਰੇ ਲਾਈਨਾਂ ਲਿਖੀਆਂ ਕਵੀ ਨਿਹਾਲ ਸਿੰਘ ਨੇ। ਕਾਹੂ ਕੋ ਭਰੋਸੋ ਹੈ ਜ਼ਮੀਨ ਕੇ ਜ਼ਮਾਨੇ ਬੀਚ, ਕਾਹੂ ਕੋ ਭਰੋਸੇ ਜੋ ਹੈ ਚਾਕਰੀ ਜਹਾਜ਼ ਪੇ, ਕਾਹੂ ਕੋ ਭਰੋਸੇ ਭਾਰੀ ਸ਼ਾਹ ਮੀਤ ਸ਼ਾਹ ਪਾਤਸ਼ਾਹ ਮੀਤ, ਕਾਹੂ ਕੋ ਭਰੋਸੇ ਹੈ ਕਟੰਬੀ ਕਰੇ ਕਾਜ ਪੇ, ਕਾਹੂ ਕੋ ਭਰੋਸੇ ਦੇਵਬਾਨੀ ਔਰ ਪਾਰਸਿਕ, ਕਾਹੂ ਕੋ ਭਰੋਸੇ ਸੰਤਗਿਰੀ ਕੀ ਮਜਾਜ ਪੇ, ਕਾਹੂ ਕੋ ਭਰੋਸੇ ਚਾਰ ਚਾਤਰੀ ਚਲਾਕੀ ਚੋਖ, ਮੌਕੋ ਤੋਂ ਭਰੋਸੋ ਏਕ ਗ੍ਰੰਥ ਜੀ ਮਹਾਰਾਜ ਪੇ। ਮੌਕੋ ਤੋਂ ਭਰੋਸੋ ਏਕ ਗ੍ਰੰਥ ਜੀ ਮਹਾਰਾਜ ਪੇ। ਇਹ ਦਾਤ ਹੈ ਉਸ ਪਰਮੇਸ਼ਰ ਦੀ, ਇਹ ਘਰ ਬਾਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੂ ਹਰ ਰੰਗ। ਇਹ ਭਰੋਸਾ ਇਹ ਹੈ। ਅਸ਼ਰਧਕ ਮਨ ਵਿੱਚ ਇਹ ਭਰੋਸਾ ਪੈਦਾ ਨਹੀਂ ਹੁੰਦਾ। ਜਿਹਦਾ ਮਨ ਅਸ਼ਰਧਕ ਹੈ, ਜਿਹਦੇ ਅੰਦਰ ਸ਼ਰਧਾ ਨਹੀਂ, ਉੱਥੇ ਭਰੋਸਾ ਪੈਦਾ ਨਹੀਂ ਹੁੰਦਾ। ਉਹਨਾਂ ਦੇ ਭਰੋਸੇ ਫਿਰ ਬਾਹਰ ਫਿਰਦੇ ਹਨ। ਕੋਈ ਭਰੋਸਾ ਕਰੀ ਬੈਠਾ ਹੈ ਮਰਿਆਂ ਉੱਤੇ, ਕੋਈ ਭਰੋਸਾ ਕਰੀ ਬੈਠਾ ਹੈ ਪੱਥਰਾਂ ਉੱਤੇ, ਕਿਸੇ ਦਾ ਭਰੋਸਾ ਹੈ ਧਰਤੀ ਦੇ ਇੱਕ ਪਾਸੇ ਵਾਲੇ ਸਿੱਧਾ ਕਰਨ ਉੱਤੇ, ਕਿਸੇ ਦਾ ਭਰੋਸਾ ਹੈ ਕਿ ਦੂਜੇ ਪਾਸੇ ਸਿੱਧਾ ਕਰਨ ਉੱਤੇ। ਤੇ ਸਤਿਗੁਰੂ ਕਹਿੰਦੇ, ਇਹ ਸਾਰੇ ਭਰੋਸੇ ਕੂੜ ਕਿਰਿਆ ਹਨ। ਇਹਨਾਂ ਭਰੋਸਿਆਂ ਵਿੱਚ ਵਿਸ਼ਵਾਸ ਦੀ ਕਮੀ ਹੈ, ਇਹਨਾਂ ਭਰੋਸਿਆਂ ਵਿੱਚੋਂ ਪ੍ਰਾਪਤੀ ਨਹੀਂ ਹੋ ਸਕਦੀ। ਤੇ ਇਹਨਾਂ ਭਰੋਸਿਆਂ ਤੋਂ ਛੱਡ ਕੇ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਮੈਂ ਤਾਂ ਭਰੋਸਾ ਕੇਵਲ ਤੇਰੇ ਉੱਤੇ ਕੀਤਾ। ਜਦੋਂ ਅਸੀਂ ਪੜ੍ਹਦੇ ਹਾਂ ਨਾ, ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਿਖਿਓ ਹਰ ਅਵਾਚੀ ਦਿਸ਼ਾ ਦਿਸ਼ਾ ਮੈਂ, ਕਾਹੂ ਪੁਸ਼ਾ ਕੋ ਸੀਸ ਨਵਾਇਓ, ਕੋ ਮਰਤਾਨ ਕੋ ਪੂਜਤ ਹੈ ਪਸ਼, ਕੋ ਮਰਤਾਨ ਕੋ ਪੂਜਣ ਧਾਇਓ, ਕੂਰ ਕਰਿਆ ਉਰਜੋ ਸਭ ਹੀ ਜਗ ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਕਿਸੇ ਨੇ ਭਰੋਸਾ ਕੀਤਾ ਮਰਿਆ ਹੋਇਆਂ ਦੇ ਉੱਤੇ, ਕਿਸੇ ਨੇ ਭਰੋਸਾ ਕੀਤਾ ਬੱਚਿਆਂ ਦੇ ਆਪਣੇ ਬੁੱਤਾਂ ਦੇ ਉੱਤੇ, ਕਿਸੇ ਨੇ ਭਰੋਸਾ ਕੀਤਾ ਦੱਖਣ ਵਾਲੇ ਪਾਸੇ, ਕਿਸੇ ਨੇ ਤੋਂ ਭਰੋਸਾ ਕੀਤਾ ਪੱਛਮ ਵਾਲੇ ਪਾਸੇ ਸੀਸ ਨਵਾਉਣ ਤੇ, ਕਿਸੇ ਨੇ ਮਰੇ ਹੋਏ ਪਸ਼ੂਆਂ ਨੂੰ ਪੂਜਿਆ, ਕਿਸੇ ਨੇ ਮਰੇ ਹੋਏ ਪਿੱਤਰਾਂ ਨੂੰ ਪੂਜਿਆ। ਇਹਨਾਂ ਦੇ ਭਰੋਸੇ ਮਰੇ ਹੋਏ ਪਿੱਤਰਾਂ 'ਤੇ ਹੈ, ਕਿਸੇ ਦਾ ਭਰੋਸਾ ਕਬਰਾਂ ਪੂਜਣ ਦੇ ਉੱਤੇ ਹੈ, ਕਿਸੇ ਦਾ ਭਰੋਸਾ ਜਠੇਰੇ ਪੂਜਣ ਉੱਤੇ ਹੈ, ਕਿਸੇ ਦਾ ਭਰੋਸਾ ਵਰਤਾਂ ਦੇ ਉੱਤੇ ਹੈ, ਕਿਸੇ ਦਾ ਭਰੋਸਾ ਕਿਸੇ ਦੇਹਧਾਰੀ ਪਖੰਡੀ ਦੇ ਉੱਤੇ ਹੈ। ਪਰ ਸਤਿਗੁਰੂ ਕਹਿੰਦੇ, ਕੂਰ ਕਿਰਿਆ ਉਰਜੋ ਸਭ ਹੀ ਜਗ ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਇਸ ਭਰੋਸੇ ਦੇ ਨਾਲ ਭਗਵਾਨ ਦਾ ਭੇਦ ਨਹੀਂ ਪਾਇਆ ਜਾ ਸਕਦਾ, ਇਸ ਭਰੋਸੇ ਨਾਲ ਪਰਮਾਤਮਾ ਨਹੀਂ ਮਿਲ ਸਕਦਾ। ਕੂੜ ਕਿਰਿਆ ਤੋਂ ਬਚਾ ਲਈ ਤਾਂ ਹੀ ਹੋ ਸਕਦਾ ਜੇ ਸਾਡਾ ਭਰੋਸਾ ਇੱਕ ਉੱਤੇ ਹੋ ਜਾਏ, ਗੁਰੂ ਦੇ ਚਰਨਾਂ 'ਤੇ ਹੋ ਜਾਏ। ਜਿਹੜੇ ਭਰੋਸੇ ਪੱਥਰਾਂ ਦੇ ਉੱਤੇ ਰੱਖ ਲੈਂਦੇ ਹਨ, ਭਗਤ ਕਬੀਰ ਜੀ ਨੇ ਇੱਕ ਸਲੋਕ ਲਿਖਿਆ, ਕਬੀਰ ਪਾਹਨ ਪਰਮੇਸ਼ਰ ਕੀ ਆ ਪੂਜੇ ਸਭ ਸੰਸਾਰ, ਇਸ ਪ੍ਰਭਾਸੇ ਜੋ ਰਹੇ ਬੁੱਢੇ ਕਾਲੀ ਤਾਰ। ਉਹਨਾਂ ਦਾ ਪਾਰ ਉਤਾਰਾ ਨਹੀਂ ਹੁੰਦਾ ਜਿਹਨਾਂ ਨੇ ਭਰੋਸਾ ਇਹਨਾਂ ਦੇ ਉੱਤੇ ਕੀਤਾ। ਡੂੰਘੇ ਪਾਣੀ 'ਚ ਡੁੱਬ ਜਾਂਦੇ ਹਨ। ਲੋਕ ਭਰੋਸਾ ਕਰਦੇ ਹਨ ਦੁਨੀਆਂ ਦੀ ਮਾਇਆ 'ਤੇ। ਵੱਧ ਤੋਂ ਵੱਧ ਯਤਨ ਹੁੰਦਾ ਹੈ ਕਿ ਹੇ ਵਾਹਿਗੁਰੂ ਮੈਨੂੰ ਵੱਧ ਤੋਂ ਵੱਧ ਮਾਇਆ ਦੇ, ਮੈਨੂੰ ਆਹ ਚੀਜ਼ ਦੇ, ਫਿਰ ਮੈਨੂੰ ਕਿਸੇ ਦੀ ਪਰਵਾਹ ਨਹੀਂ। ਭਰੋਸਾ ਕਰਦੇ ਹਨ ਆਪਣੇ ਸਾਕ ਸੰਬੰਧੀਆਂ ਦੇ ਉੱਤੇ, ਦੁਨੀਆਦਾਰਾਂ ਦੇ ਉੱਤੇ। ਉਹ ਵਿਰਲਾ ਵਿਰਲਾ ਹੀ ਮਨੁੱਖ ਹੈ ਜਿਹੜਾ ਭਰੋਸਾ ਕਰਦਾ ਕੇਵਲ ਅਕਾਲ ਪੁਰਖ ਉੱਤੇ। ਸਾਰਾ ਸਾਡਾ ਭਰੋਸਾ ਇੱਕ ਦੂਜੇ ਦੇ ਉੱਤੇ ਹੀ ਹੈ। ਫਲਾਣਾ ਨਾ ਹੁੰਦਾ ਤਾਂ ਇਸ ਤਰ੍ਹਾਂ ਹੋ ਜਾਂਦਾ, ਫਲਾਣਾ ਨਾ ਹੁੰਦਾ ਤਾਂ ਇਸ ਤਰ੍ਹਾਂ ਹੋ ਜਾਂਦਾ। ਅਸੀਂ ਵੀ ਦੁਨੀਆਦਾਰ ਇਹੋ ਜਿਹੀਆਂ ਗੱਲਾਂ ਅਸੀਂ ਕਰਦੇ ਰਹਿੰਦੇ ਹਾਂ। ਜਿਹਦਾ ਭਰੋਸਾ ਅਸੀਂ ਕਰਕੇ ਬੈਠੇ ਹਾਂ, ਉਹ ਤਾਂ ਕਦੀ ਕਿਸੇ ਦਾ ਹੋਇਆ ਹੀ ਨਹੀਂ ਜਿਹੜੇ ਸਾਡੇ ਭਰੋਸੇ ਹਨ। ਮਾਇਆ ਦਾ ਕੀ ਭਰੋਸਾ? ਕਹਿੰਦੇ ਮਾਇਆ 'ਤੇ ਕਾਹਦਾ ਭਰੋਸਾ ਕਰਦਾ ਵੀ ਜੇ ਤੇਰੇ ਕੋਲ ਚਾਰ ਪੈਸੇ ਆਏ, ਮਾਇਆ ਆ ਗਈ, ਦੌਲਤ ਆ ਗਈ,
ਇਹ ਤਾਂ ਬੱਦਲ ਅਸਮਾਨ ਚ ਉੱਡਦੇ ਨੇ, ਉਹਦੇ ਨਿਆਈ ਹੈ, ਇਹ ਕਦੀ ਇੱਥੇ ਰਹਿੰਦੇ ਨੇ। ਅੱਜ ਮਾਈ ਮਾਇਆ ਛਲ ਹੈ, ਇਹ ਤਾਂ ਛਲ ਹੈ। ਤ੍ਰਿਣ ਕੀ ਅਗਰ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜਕਾ ਚੱਲ, ਇਹਦਾ ਕਦਾ ਭਰੋਸਾ ਹੈ? ਨਾੜੀ ਬੰਦੇ ਹੈ ਜੋ ਬੱਦਲਾਂ ਦੀ ਛਾਂ ਤੇ ਭਰੋਸਾ ਕਰਕੇ ਬੈਠ ਜਾਣਗੇ। ਕਦੀ ਬੱਦਲਾਂ ਦੀ ਛਾਂ ਤੇ ਵੀ ਹੋ ਸਕਦਾ ਹੈ, ਜੇ ਬੱਦਲਾਂ ਦੀ ਛਾਂ ਦੇ ਉੱਤੇ ਕੰਮ ਹੋਇਆ ਹੋਇਆ ਹੁੰਦਾ ਤੇ ਕਦੀ ਖਿਆਲ ਕਰਨਾ, ਕੋਈ ਬੰਦਿਆਂ ਨੇ ਰੁੱਖਾਂ ਦੀ ਛਾਂ ਦੇ ਥੱਲੇ ਆ ਕੇ ਆਏ ਸੋਚੇ ਕਿ ਹੁਣ ਮੇਰਾ ਘਰ ਬਣ ਗਿਆ, ਕਿ ਰੁੱਖਾਂ ਦੀਆਂ ਛਾਵਾਂ ਘਰ ਹੁੰਦੀਆਂ ਨੇ? ਨਹੀਂ, ਜੇ ਰੁੱਖਾਂ ਦੀ ਛਾਂ ਘਰ ਬਣਦੀ ਤੇ ਕਦੀ ਮਨੁੱਖ ਨੂੰ ਘਰ ਬਣਾਉਣ ਦੀ ਲੋੜ ਹੀ ਨਾ ਪੈਂਦੀ, ਤੇ ਪੱਕੇ ਮਕਾਨ ਬਣਦੇ ਹੀ ਨਾ। ਇਹ ਕਿਉਂ ਬਣੇ? ਕਿਉਂਕਿ ਰੁੱਖ ਦੀ ਛਾਂ ਸਦਾ ਰਹਿੰਦੀ ਨਹੀਂ ਹੈ। ਤੇ ਜਿਹੜੀਆਂ ਮਾਇਆ ਦੀਆਂ ਗੱਲਾਂ ਕਰਦੇ ਆ, ਇਹ ਸੁਪਨੇ ਵਰਗੀ, ਰੁੱਖ ਦੀ ਛਾਂ ਵਰਗੀ, ਬੱਦਲ ਦੀ ਛਾਂ ਵਰਗੀ, ਇਹ ਤਾਂ ਦੋ ਘੜੀਆਂ ਸੂਰਜ ਨੂੰ ਢੱਕ ਦਿਓ, ਬੱਦਲ ਆ ਗਏ, ਥੋੜੀ ਜਿਹੀ ਛਾਂ ਬੱਦਲਾਂ ਦੇਖ ਲਿਆ, ਬੱਦਲਾਂ ਦੇ ਉੱਤੇ ਭਰੋਸਾ ਕੀ ਸੀ, ਸੂਰਜ ਨਿਕਲਿਆ, ਬੱਦਲ ਉੱਡ ਗਿਆ। ਮਾਇਆ ਦਾ ਭਰੋਸਾ ਵੀ ਇਹੋ ਜਿਹਾ ਹੀ ਹੈ, ਹੜ੍ਹ ਦੇ ਪਾਣੀ ਵਰਗਾ ਹੈ, ਆਇਆ ਚਲਾ ਗਿਆ, ਪਛਾਲੇ ਮਾਰਦਾ ਆਉਂਦਾ ਹੈ, ਤਛਾਲੇ ਮਾਰਦਾ ਚਲੇ ਜਾਂਦਾ। ਤੋ ਇਹ ਭਰੋਸਾ ਜਿਹੜਾ ਹੈ, ਜਿਹੜੀ ਭਰੋਸੇਗੀ, ਬੜੀ ਵੱਡੀ ਗੱਲ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੀ, ਭਰੋਸਾ। ਪੰਥ ਦੇ ਵਿਦਵਾਨਾਂ ਨੇ, ਪੰਥ ਦੇ ਸਿਰਜਣਹਾਰਿਆਂ ਨੇ, ਬਣਾਉਣ ਵਾਲਿਆਂ ਨੇ, ਇਹ ਗੁਰੂ ਸਾਹਿਬ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਮਾਲ ਦੀਆਂ ਗੱਲਾਂ ਸਾਡੇ ਸਾਹਮਣੇ ਭਰੋਸੇ ਦੀਆਂ ਰੱਖੀਆਂ। ਜਦੋਂ ਭਰੋਸੇ ਦੀ ਗੱਲ ਕੀਤੀ ਤੇ ਜਦੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਦੇ, ਉਹਦੇ 'ਚ ਵੀ ਲਿਖਦੇ ਵੀ ਤੈਨੂੰ ਭਰੋਸਾ ਆਪਣੇ ਸ਼ਾਹੀ ਲਸ਼ਕਰ ਦੇ ਉੱਤੇ ਹੋਏਗਾ, ਮੇਰਾ ਭਰੋਸਾ ਮੇਰੇ ਨਿਰੰਕਾਰ ਦੇ ਉੱਤੇ ਹੈ। ਇਸ ਭਰੋਸੇ ਨਾਲ ਕੀ ਹੋਇਆ ਜੇ ਤੂੰ ਚਾਰੇ ਮੇਰੇ ਪੁੱਤਰਾਂ ਨੂੰ ਮਾਰ ਦਿੱਤਾ? ਮੇਰਾ ਭਰੋਸਾ ਹੈ ਕਿ ਅਜੇ ਮੇਰਾ ਖਾਲਸਾ ਇਸ ਕੁੰਡਲੀ ਵਾਲਾ ਸੱਪ ਅਜੇ ਜਿਉਂਦਾ ਹੈ, ਮੇਰਾ ਭਰੋਸਾ ਹੈ, ਮੇਰਾ ਵਿਸ਼ਵਾਸ ਹੈ। ਤੋ ਸਤਿਗੁਰੂ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਵਿਚਾਰਧਾਰਾ ਸਾਨੂੰ ਦਿੱਤੀ, ਬੜੀ ਕਮਾਲ ਦੀ ਹੈ। ਇੱਕ ਇਹੋ ਜਿਹੀ ਵਿਚਾਰਧਾਰਾ ਜਿਹੜੀ ਹੈ ਸਾਡੇ ਕੋਲ, ਕਮਾਲ ਦੀ ਵਿਚਾਰਧਾਰਾ ਸਾਨੂੰ ਦਿੱਤੀ ਹੈ, ਪਰ ਅਸੀਂ ਉਸ ਵਿਚਾਰਧਾਰਾ ਨੂੰ ਛੱਡ ਕੇ ਭਰੋਸਾ ਕਰ ਲਿਆ ਦੁਨੀਆਂ ਦੇ ਉੱਤੇ, ਥੋੜ੍ਹਾ ਥੋੜ੍ਹਾ ਜੋੜ ਕੇ ਪੈਸਾ ਇਕੱਠਾ ਕਰ ਲਿਆ, ਜਦੋਂ ਚਾਰ ਪੈਸੇ ਆ ਗਏ ਦੂਜੇ ਵੱਲ ਮੂੰਹ ਸਿੱਧਾ ਕਰਕੇ ਨਹੀਂ ਦੇਖਦੇ, ਫਿਰ ਉਹਦੇ ਨਾਲ ਗੱਲ ਨਹੀਂ ਕਰਨੀ, ਚੰਗੀ ਨਹੀਂ ਸਮਝਦੇ, ਆਪਣੇ ਤੋਂ ਥੱਲੇ ਵੱਲ ਨਹੀਂ ਦੇਖਦੇ। ਭਗਤ ਕਬੀਰ ਜੀ ਤਾਂ ਕਹਿੰਦੇ ਹਨ, ਕਬੀਰ ਕੌਡੀ ਕੌਡੀ ਜੋਰ ਕਹਿ, ਜੋਰੇ ਲਾਖ ਕਰੋਰ, ਚਲਤੀ ਬਾਰ ਨਾ ਕੱਛ ਮਿਲਿਓ, ਲਈ ਲਗੋਟੀ ਤੋਰ। ਮਿਲਣਾ ਤਾਂ ਕੁਛ ਵੀ ਨਹੀਂ, ਇੱਥੇ ਕਦਾ ਭਰੋਸਾ ਕਰਕੇ ਬੈਠਾ। ਇਹ ਇੱਕ ਐਸੀ ਚੀਜ਼ ਹੈ ਜਿਹੜੀ ਚੀਜ਼ ਭਰੋਸਗੀ ਦੀ ਇੱਕ ਬੜੀ ਕਮਾਲ ਦੀ ਗੱਲ ਹੈ। ਤੇ ਗੁਰੂ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੇ ਕਮਾਲ ਦੀਆਂ ਗੱਲਾਂ ਦੱਸੀਆਂ। ਜਦੋਂ ਮਾਇਆ ਦੀ ਗੱਲ ਆਉਂਦੀ ਹੈ, ਇਤਿਹਾਸਕ ਹਵਾਲੇ ਦਈਏ ਤਾਂ ਬਹੁਤ ਲੰਬਾ ਹੋ ਜਾਏਗਾ। ਦੁਲੀ ਚੰਦ ਦੀ ਸਾਖੀ ਲਾਹੌਰ ਵਾਲੀ ਆਉਂਦੀ ਹੈ, ਜਦੋਂ ਗੁਰੂ ਪਾਤਸ਼ਾਹ ਨੇ ਉਹਨੂੰ ਕਿਵੇਂ ਮਾਇਆ ਦੀ ਨੀਂਦ ਦੇ ਵਿੱਚੋਂ ਜਗਾਇਆ ਸੀ। ਮੈਂ ਉਹ ਜ਼ਿਕਰ ਆਪ ਜੀ ਦਾ ਨਹੀਂ ਕਰਨ ਲੱਗਾ। ਇਹ ਸਿਰਫ ਇੰਨੀ ਗੱਲ ਕਰਦੇ ਹਾਂ, ਜੇ ਮਾਇਆ ਦਾ ਭਰੋਸਾ ਝੂਠਾ ਹੈ, ਦੂਜਾ ਭਰੋਸਾ ਅਸੀਂ ਕਰਦੇ ਹਾਂ ਰਿਸ਼ਤੇਦਾਰਾਂ ਦੇ ਉੱਤੇ, ਸੰਬੰਧੀਆਂ ਦੇ ਉੱਤੇ, ਮੇਰੇ ਵਾਹਵਾਂ ਹਨ, ਇਹਨਾਂ 'ਤੇ ਸਾਨੂੰ ਮਾਣ ਹੋ ਜਾਂਦਾ ਹੈ, ਆਪਣੇ ਘਰਾਂ ਦੀ, ਰਿਸ਼ਤੇਦਾਰਾਂ ਦੀ, ਪੁਰਾਣਾ ਮੇਰਾ ਰਿਸ਼ਤੇਦਾਰ ਹੈ, ਜੇ ਅਮੀਰ ਹੋਵੇ ਵੱਡਾ ਕੋਈ ਰਾਜ ਭਾਗ ਸਾਹਿਬ ਤਾਂ ਅਸੀਂ ਉਹਦੀ ਤਰੀਫਾਂ ਕਰਦੇ ਹਾਂ, ਬੜਾ ਵੱਡਾ ਕਾਰੋਬਾਰ ਹੈ। ਪਰ ਮੇਰੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਕਿਹਦੇ ਝੂਠੇ ਭਰੋਸੇ 'ਤੇ ਤੂੰ ਬੈਠਾ ਹੋਇਆ ਹੈ? ਉਹ ਮਨਾ ਦੇਖੀ, ਇਹਨਾਂ ਵਿੱਚੋਂ ਤੇਰਾ ਕੋਈ ਵੀ ਨਹੀਂ ਹੈ, ਤੂੰ ਕਿਹਨਾਂ 'ਤੇ ਭਰੋਸਾ ਕਰਕੇ ਬੈਠਾ? ਇਹਨਾਂ 'ਚ ਤੇਰਾ ਕੋਈ ਹੈ ਹੀ ਨਹੀਂ, ਐਵੇਂ ਇਹਨਾਂ ਦੀ ਖੁਸ਼ਾਮਦ ਦੇ ਗੁੱਲ ਸੋਹਲੇ ਨਾ ਗਾ, ਇਹਨਾਂ ਦੀ ਖੁਸ਼ਾਮਦ ਦੇ ਗੀਤ ਨਾ ਗਾ, ਇਹਨਾਂ ਦੀ ਖੁਸ਼ਾਮਦ ਵਿੱਚੋਂ ਕੋਈ ਰੱਖੇ? ਜੋ ਭਰੋਸਾ ਤੂੰ ਕੀਤਾ ਤੇਰਾ ਨਹੀਂ, ਜਿਹਨਾਂ ਉੱਪਰ ਤੂੰ ਭਰੋਸਾ ਕਰੀ ਬੈਠਾ ਹੈ ਉਹ ਵੀ ਤੇਰੇ ਨਹੀਂ। ਮਨੁੱਖ 'ਤੇ ਭਰੋਸਾ ਕਰਨਾ ਇਹ ਬਿਲਕੁਲ ਹੀ ਮਨੁੱਖ ਕੀ ਟੇਕ ਬਿਰਥੀ ਸਭ ਜਾਣ ਵਾਲੀ ਗੱਲ ਹੈ। ਜਗਤ ਮੈਂ ਝੂਠੀ ਦੇਖੀ ਪ੍ਰੀਤ ਹੈ, ਆਪਣੇ ਹੀ ਸੁੱਖ ਸਿਓ ਸਭ ਲਾਗੇ, ਕਿਆ ਦਾਰਾ ਕਿਆ ਮੀਤ ਦੀ ਕਹਾਣੀ ਹੈ, ਜਿਹਨਾਂ 'ਤੇ ਭਰੋਸਾ ਅਸੀਂ ਕਰਕੇ ਆਪਣੀ ਜ਼ਿੰਦਗੀ ਨੂੰ ਅੱਗੇ ਤੋਰ ਰਹੇ ਹਾਂ। ਸਾਰੇ ਮੇਰੀ ਮੇਰੀ ਸਭੋ ਕਹਿਤ ਹੈ, ਹਿਤ ਸੰਬੰਧ ਉਚੀਤ, ਅੰਤਕਾਲ ਸੰਗੀਨ ਹੈ ਕਉ, ਇਹ ਅਚਰਜ ਹੈ ਰੀਤ, ਇਹ ਰੀਤ ਹੈ। ਪਰ ਮਨ ਮੂਰਖ ਅਜੂ ਨਾ ਸਮਝਤ, ਸਿੱਖ ਦੇ ਹਾਰਿਓ ਨੀਤ। ਤੇਗ ਬਹਾਦਰ ਸਾਹਿਬ ਕਹਿੰਦੇ, ਨਾਨਕ ਭੋਜਲ ਪਾਰ ਪਰੇ ਜੋ ਗਾਵੇ ਪ੍ਰਭ ਕੇ ਗੀਤ। ਭਰੋਸਾ ਕਰ ਉਹਦੇ ਉੱਤੇ, ਉਹਦੇ ਗੀਤ ਗਾ। ਇਸ ਤਰ੍ਹਾਂ ਨਹੀਂ ਹੋਣਾ, ਭਰੋਸਾ ਬੜਾ ਕੀਤਾ, ਬੜਾ ਭਰੋਸਾ ਕੀਤਾ, ਪਰ ਕਮਾਲ ਹੈ, ਸੁੱਖ ਮੈਂ ਬਹੁਤ ਸੰਗੀ ਪੇ, ਦੁੱਖ ਮੈਂ ਸੰਗ ਨਾ ਕੋਈ, ਤੈਨੂੰ ਯਾਦ ਨਹੀਂ ਆਇਆ ਕਿ ਇਹਨਾਂ ਗੱਲਾਂ ਦਾ ਤੈਨੂੰ ਚੇਤੇ ਨਹੀਂ ਆਇਆ? ਗੁਰਬਾਣੀ ਨੇ ਤਾਂ
ਢਿਡੋਰਾ ਦੇ ਦੇ ਕੇ ਗੱਲ ਸਾਨੂੰ ਬਾਰ ਬਾਰ ਕੀਤੀ ਹੈ ਵੀ ਜਿਹੜਾ ਭਰੋਸਾ ਤੂੰ ਕਰਕੇ ਬੈਠਾ ਹੈ ਪਿਆਰਿਆ ਇਹ ਭਰੋਸਾ ਨਾ ਕਰ, ਇਹ ਭਰੋਸਾ ਥੋੜ੍ਹ ਚਿਰਾ ਹੈ। ਫਿਰ ਭਰੋਸਾ ਅਸੀਂ ਕਰਦੇ ਆਪਣੇ ਸਰੀਰ ਦਾ, ਆਪਣੇ ਤਨ ਦਾ, ਸਾਨੂੰ ਮਾਣ ਹੈ ਆਪਣੇ ਸੁਹੱਪਣ ਦੇ ਉੱਤੇ, ਆਪਣੇ ਸਰੀਰ ਦਾ ਬੜਾ ਭਰੋਸਾ ਹੈ। ਪਰ ਸਤਿਗੁਰੂ ਜੀ ਕਹਿੰਦੇ ਇਹ ਤਾਂ ਹੱਡੀਆਂ ਦਾ ਪਿੰਜਰ ਹੈ, ਕਾਹਦਾ ਭਰੋਸਾ ਕਰੀ ਬੈਠਾ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇੱਕ ਬੜਾ ਕਮਾਲ ਦਾ ਸ਼ਬਦ ਲਿਖਿਆ, ਕਹਿੰਦੇ ਨੇ ਕਿਸੇ ਹੀ ਧੜਾ ਕੀ ਆ ਮਿੱਤਰ ਸੁੱਤ ਨਾਲ ਭਾਈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਕਿਸੇ ਹੀ ਧੜਾ ਕੀ ਆ ਕੁੜਮ ਸੱਕੇ ਨਾਲ ਜਵਾਈ, ਕਿਸੇ ਹੀ ਧੜਾ ਕੀ ਆ ਸਿਕਦਾਰ ਚੌਧਰੀ ਨਾਲ ਆਪਣੇ ਸਵਾਈ, ਹਮਰਾ ਧੜਾ ਹਰ ਰਿਹਾ ਸਮਾਈ। ਇਹ ਭਰੋਸਾ ਕਰ, ਕਿਸੇ ਨੇ ਭਰੋਸਾ ਕੀਤਾ ਆਪਣੇ ਮਿੱਤਰਾਂ ਦੇ ਉੱਤੇ, ਪੁੱਤਰਾਂ ਦੇ ਉੱਤੇ, ਭਰਾਵਾਂ ਦੇ ਉੱਤੇ, ਕਿਸੇ ਨੇ ਭਰੋਸਾ ਕੀਤਾ ਆਪਣੇ ਰਿਸ਼ਤੇਦਾਰਾਂ ਦੇ, ਕੁੜਮਾਂ ਦੇ, ਜਵਾਈਆਂ ਦੇ ਉੱਤੇ, ਕਿਸੇ ਨੇ ਭਰੋਸਾ ਕੀਤਾ ਆਪਣੇ ਪਰਿਵਾਰ ਦੇ ਉੱਤੇ। ਪਰ ਸਤਿਗੁਰੂ ਕਹਿੰਦੇ ਨਹੀਂ, ਹਮਰਾ ਧੜਾ ਹਰ ਰਿਹਾ ਸਮਾਈ, ਮੇਰਾ ਧੜਾ ਉਹਦੇ ਨਾਲ ਹੈ, ਮੇਰਾ ਭਰੋਸਾ ਉੱਤੇ ਹੈ। ਇਸੇ ਕਰਕੇ ਕਹਿੰਦੇ ਨੇ ਵੀ ਵਾਹਿਗੁਰੂ ਮੈਨੂੰ ਭਰੋਸੇ ਦਾ ਦਾਨ ਬਖਸ਼ ਕਿ ਮੇਰਾ ਧੜਾ ਕੇਵਲ ਤੇਰੇ ਨਾਲ ਬਣ ਸਕੇ, ਮੈਨੂੰ ਭਰੋਸਾ ਇਹ ਬਖਸ਼। ਹਮ ਹਰ ਸਿਓ ਧੜਾ ਕੀ ਆ, ਮੇਰੀ ਹਰ ਟੇਕ ਵਾਲੀ ਕਹਾਣੀ ਮੇਰੇ ਅੰਦਰ ਆ ਜਾਏ, ਮੈਂ ਹਰ ਬਿਨ ਪੱਖ ਧੜਾ ਅਵਰ ਨਾ ਕੋਈ, ਹੋ ਹਰ ਗੁਣ ਗਾਵਾਂ ਅਸੰਖ ਅਨੇਕ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਮੈਨੂੰ ਇਹ ਕਿਰਪਾ ਕਰ ਕਿ ਮੇਰਾ ਇਹ ਤੂੰ ਭਰੋਸਾ ਬਣੇ, ਮੈਂ ਤੇਰੇ ਗੁਣ ਗਾਉਂਦਾ ਰਹਾਂ, ਭਰੋਸਾ ਇਹ ਦੇ ਕਿ ਤੇਰੀ ਟੇਕ ਰੱਖਾਂ, ਆਪਣੀ ਦੇ ਜ਼ਿੰਦਗੀ ਦੇ ਦਿਨ ਤੇਰੀ ਯਾਦ ਵਿੱਚ ਬਤੀਤ ਕਰ ਲਵਾਂ। ਅਤੇ ਜਦੋਂ ਇਹ ਕਿਹਾ ਦਾਤਾ, ਲੋਕ ਤਾਂ ਆਪਣੇ 'ਤੇ ਬੜਾ ਭਰੋਸਾ ਕਰਦੇ ਨੇ। ਹਜ਼ੂਰ ਨੇ 6 ਪ੍ਰਮਾਣ ਦਿੱਤੇ ਗੁਰਬਾਣੀ ਦੇ ਵਿੱਚ, ਕਹਿੰਦੇ ਲਓ ਗੁਰੂ ਪਾਤਸ਼ਾਹ ਜੀ ਦੇ ਪ੍ਰਮਾਣ ਕਮਾਲ ਦੇ ਹਨ। ਕਹਿੰਦੇ ਪੰਡਿਤ ਵਿਦਵਾਨ ਨੂੰ ਭਰੋਸਾ ਹੈ ਆਪਣੇ ਪੜ੍ਹੇ ਹੋਏ ਸ਼ਾਸਤਰਾਂ ਦੇ ਉੱਤੇ, ਯੋਗੀ ਨੂੰ ਭਰੋਸਾ ਹੈ ਆਪਣਾ ਅਲੱਖ ਅਲੱਖ ਕਹਿਣ ਦੇ ਉੱਤੇ, ਯੋਗੀ ਨੂੰ ਇਹਦੇ 'ਤੇ ਭਰੋਸਾ ਹੈ। ਸੰਨਿਆਸੀਆਂ ਨੂੰ ਭਰੋਸਾ ਹੈ ਆਪਣੀ ਲਾਈ ਹੋਈ ਵਿਭੂਤੀ ਦੇ ਉੱਤੇ। ਫਿਰ ਕਹਿੰਦੇ ਨੇ ਖੱਤਰੀ ਨੂੰ ਭਰੋਸਾ ਹੈ ਕਿ ਮੈਂ ਬੜਾ ਬਹਾਦਰ ਹਾਂ, ਮੈਂ ਸੂਰਮਾ ਹਾਂ। ਅਤੇ ਗੁਰੂ ਪਾਤਸ਼ਾਹ ਨੇ 6 ਪ੍ਰਮਾਣ ਦਿੱਤੇ ਇਸ ਗੱਲ ਦੇ ਭਰੋਸੇ ਦੇ ਉੱਤੇ। ਕਹਿੰਦੇ ਪੰਡਿਤ ਸ਼ਾਸਤ ਸਿਮਰਤ ਪੜ੍ਹਿਆ, ਯੋਗੀ ਗੋਰਖ ਗੋਰਖ ਕਰਿਆ, ਮੈਂ ਮੂਰਖ ਹਰ ਹਰ ਜਪ ਪੜ੍ਹਿਆ। ਕਹਿੰਦੇ ਮੇਰਾ ਭਰੋਸਾ ਉਹਦੇ ਉੱਤੇ ਹੈ। ਸੰਨਿਆਸੀ ਵਿਭੂਤੀ ਲਾਏ ਦੇਹ ਸਵਾਰੀ, ਪਰਤਰਿਆ ਤਿਆਗ ਕਰੀ ਬ੍ਰਹਮਚਾਰੀ। ਅਤੇ ਕਹਿੰਦੇ ਨੇ ਮੈਂ ਮੂਰਖ ਹਰ ਆਸ ਤੁਮਾਰੀ, ਉਹਨਾਂ ਦਾ ਭਰੋਸਾ ਉਹ ਹੈ, ਮੇਰਾ ਭਰੋਸਾ ਇਹ ਹੈ। ਖੱਤਰੀ ਕਰਮ ਕਰੇ ਸੂਰਤਨ ਪਾਵੈ, ਸ਼ੂਦ ਵੈਸ ਪਰ ਕਿਰਤ ਕਮਾਵੇ, ਮੈਂ ਮੂਰਖ ਹਰ ਨਾਮ ਛੁਡਾਵੇ। ਮੈਨੂੰ ਭਰੋਸਾ ਵੀ ਤੂੰ ਮੈਨੂੰ ਬੰਦੇ ਨੂੰ ਛੁਡਾ ਲਵੇਗਾ। ਇਹ ਹੈ, ਇਹ ਭਰੋਸਾ ਹੈ ਦਾਨ, ਇਹ ਦਾਨ ਮੰਗਿਆ ਭਰੋਸਾ ਦਾਨ, ਇਹ ਹੈ ਭਰੋਸਾ ਦਾਨ। ਕਿਹੋ ਜਿਹਾ ਹੋਵੇ ਭਰੋਸਾ ਦਾਨ, ਕਿਹੋ ਜਿਹਾ ਹੋਵੇ। ਕਈ ਵਾਰੀ ਅਸੀਂ ਜਦੋਂ ਪਰਮਾਤਮਾ ਗੁਰੂ ਕੋਲ ਜਾਂਦੇ ਹਾਂ ਤਾਂ ਖਿਆਲ ਕਰਨਾ, ਇੱਕ ਨਿਰਮਲ ਭਾਅ ਦਾ ਹੋਣਾ ਬਹੁਤ ਜ਼ਰੂਰੀ ਹੈ, ਨਿਰਮਲ ਭਾਅ ਦਾ ਹੋਣਾ ਬੜਾ ਜ਼ਰੂਰੀ ਹੈ। ਨਿਰਮਲ ਭਾਅ ਅਤੇ ਭਾਉ ਵਿੱਚ ਫਰਕ ਹੈ। ਭਾਉ ਲੈ ਕੇ ਨਾ ਜਾਈਏ ਕਿ ਮੇਰਾ ਰੱਬ ਬੜਾ ਕਰੂਰ ਹੈ, ਡਾਢਾ ਹੈ, ਸਜ਼ਾ ਦਿੰਦਾ ਹੈ। ਕਈ ਵਾਰੀ ਰੱਬ ਨੇ ਤਾਂ ਸਜ਼ਾ ਦੇ ਦਿੱਤੀ, ਉਹਨੂੰ ਆਪਣੇ ਸਜ਼ਾਵਾਂ ਦਿੰਦਾ, ਰੱਬ ਬੜਾ ਕੁਝ ਕਰਦਾ ਹੈ। ਇਹ ਨਾ, ਬਿਲਕੁਲ ਨਹੀਂ, ਇਹ ਡਰ ਹੈ। ਡਰ ਦੇ ਵਿੱਚੋਂ ਸਾਡੇ ਰੱਬ ਦੀ ਦਿਆਲਤਾ ਦਾ ਸਰੂਪ ਅਲੋਪ ਹੋ ਜਾਂਦਾ ਹੈ। ਖਿਆਲ ਕਰੋ, ਉਹ ਤਾਂ ਰਹਿਮਤਾਂ ਦਾ ਦਾਤਾ ਹੈ। ਇਸ ਤਰ੍ਹਾਂ ਭਰੋਸਾ ਕਰਕੇ ਜਾਈਏ ਜਿਵੇਂ ਇੱਕ ਬੱਚਾ ਹੁੰਦਾ ਨਾ, ਮਿੱਟੀ ਦਾ ਭਰਿਆ ਹੋਇਆ, ਮਿੱਟੀ ਨਾਲ ਲਿਬੜਿਆ ਹੋਇਆ ਬੱਚਾ, ਭਰੋਸਾ ਕਰਕੇ ਮਾਂ ਦੀ ਗੋਦ ਵੀ ਜਾ ਕੇ ਵੜਦਾ ਹੈ ਅਤੇ ਮਾਂ ਵੀ ਉਹਨੂੰ ਆਪਣੇ ਕਲਾਵੇ ਵਿੱਚ ਲੈ ਲੈਂਦੀ ਹੈ, ਕਿਲਵੱਕੜੀ ਵਿੱਚ ਲੈ ਲੈਂਦੀ ਹੈ। ਮਾਂ ਵੀ ਉਹਦੇ ਗੰਦੇ ਕੱਪੜਿਆਂ ਨੂੰ ਨਹੀਂ ਦੇਖਦੀ। ਮਾਂ ਨੇ ਕਦੀ ਬੱਚੇ ਦੇ ਭਰੇ ਹੋਏ ਕੱਪੜੇ ਨਹੀਂ ਦੇਖੇ, ਕਿਉਂਕਿ ਉਹਨੂੰ ਪਤਾ ਹੈ ਜੇ ਇਹਨੂੰ ਮੈਂ ਹੁਣ ਪਿੱਛੇ ਕੀਤਾ ਤਾਂ ਉਹਦਾ ਭਰੋਸਾ ਟੁੱਟ ਜਾਏਗਾ। ਮਾਂ ਕਦੀ ਭਰੋਸਾ ਨਹੀਂ ਤੋੜਦੀ ਬੱਚੇ ਦਾ। ਮੇਰਾ ਵਾਹਿਗੁਰੂ, ਮੇਰਾ ਪਰਮੇਸ਼ਰ ਵੀ ਸਿੱਖ ਦਾ ਕਦੀ ਭਰੋਸਾ ਨਹੀਂ ਤੋੜਦਾ, ਪਰ ਸਿੱਖ ਭਰੋਸਾ ਤਾਂ ਰੱਖੇ, ਉਸ ਬੱਚੇ ਵਰਗਾ ਬਣ ਕੇ ਤਾਂ ਦੇਖੇ, ਉਸ ਬੱਚੇ ਵਾਂਗੂ ਤਾਂ ਹੋਵੇ। ਕਹੇ ਤਾਂ ਸਹੀ ਇਹ ਗੱਲ ਕਿ ਵਾਹਿਗੁਰੂ ਮੈਂ ਤੇਰਾ ਹਾਂ, ਮੈਂ ਤੇਰੇ ਕੋਲ ਆਇਆ ਹਾਂ। ਜੇ ਕੋਈ ਮਾਂ ਨੂੰ ਇਹ ਕਵੇ ਵੀ ਨਾ ਵੀ ਇਹਦੇ ਤਾਂ ਕੱਪੜੇ ਭਰੇ ਹੋਏ ਨੇ, ਕਹਿ ਦਿੰਦੀ ਹੈ ਨਹੀਂ,
ਇਹਦੇ ਕੱਪੜਿਆਂ ਵੱਲ ਨਾ ਦੇਖ, ਇਹਦੇ ਪਿਆਰ ਵੱਲ ਦੇਖ, ਇਹਦੇ ਭਰੋਸੇ ਵੱਲ ਦੇਖ। ਅਸੀਂ ਵਾਹਿਗੁਰੂ ਕਹੀਏ, ਵਾਹਿਗੁਰੂ ਮੈਂ ਤੇਰਾ ਬੱਚਾ ਹਾਂ, ਮਿੱਟੀ ਨਾਲ ਭਰਿਆ ਹੋਇਆ ਹਾਂ, ਤੇਰੇ ਸਾਹਮਣੇ ਖੜੇ ਹੋ ਕੇ ਮੈਂ ਬੋਲ ਵੀ ਪੈਂਦਾ। ਕਹਿੰਦੀ ਇਹ ਕਿਹਾ ਕਿ ਇਹ ਵਾਹਿਗੁਰੂ ਇਹ ਕਿਰਪਾ ਦੇ ਦਾਤਿਆ, ਮੈਨੂੰ ਭਰੋਸੇ ਦਾ ਦਾਨ ਬਖਸ਼ ਦੇ, ਇਹੋ ਜਿਹੀ ਮੱਤ ਬਖਸ਼ ਦੇ ਕਿ ਮੇਰੇ ਬੱਚੇ ਦੇ ਅੰਦਰ ਦੇ ਔਗਣ ਦੂਰ ਹੋ ਜਾਣ। ਭਰੋਸਾ ਮੰਗਿਆ ਗੁਰੂ ਪਾਸੋਂ ਕਦੀ? ਅਰਦਾਸ ਖੜੇ ਹੋ ਕੇ ਅਸੀਂ ਮੰਗਦੇ ਹਾਂ, ਜਿਹੜੇ ਭਰੋਸੇ ਦੀ ਗੱਲ, ਇੱਕ ਸ਼ਬਦ ਲਿਖਿਆ ਭਰੋਸਾ ਦਾਨ। ਕਦੀ ਕਿਹਾ ਰਾਮਈਆ ਹੋ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗਨ ਮੇਰਾ। ਜੇ ਕਹਿ ਦੇਵੇ ਨਾ ਬਾਲਕ ਬਣ ਜਾਵੇ ਤਾਂ ਫਿਰ ਤੂੰ ਕਹਿਣ ਜੋਗਾ ਹੋ ਜਾ, ਕਾਹੇ ਨਾ ਖੰਡਸ, ਕਿਉਂ ਨੀ ਖੰਡਦਾ, ਕਿਉਂ ਨੀ ਦੂਰ ਕਰਦਾ? ਫਿਰ ਸਾਨੂੰ ਮਾਣ ਹੈ ਤੇਰੇ ਉੱਤੇ, ਤੂੰ ਕਰੇਗਾ, ਤੂੰ ਕਰਨ ਵਾਲਾ ਹੈ, ਇਹ ਭਰੋਸਾ ਹੈ। ਅਸੀਂ ਗੁਨਾਹਗਾਰ ਹਾਂ, ਇਹ ਕਹਿ ਅਸੀਂ ਉਹਦੀ ਸ਼ਰਨ ਲੈਣੀ ਹੈ ਭਰੋਸਾ ਰੱਖ ਕੇ। ਕਿਹੜੀ? ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਇਹ ਭਰੋਸਾ ਰੱਖ ਕੇ ਗੱਲ ਕਰ ਤੇ ਕਹਿ, ਇਹ ਭਰੋਸਾ ਰੱਖ, ਸੁੱਤ ਅਪਰਾਧ ਕਰਤ ਹੈ ਜੇਤੇ, ਜੰਨੀ ਚੀਤਨਾ ਰਾਖਸ ਤੇਤੇ, ਰਾਖਸ ਤੇਤੇ, ਰਾਮਈਆ ਹੋ ਬਾਲਕ ਤੇਰਾ, ਕਾਹੇ ਨਾ ਖੰਡਸ ਅਵਗਨ ਮੇਰਾ। ਕਹਿਤਾ ਹੈ ਗੱਲ, ਜੇ ਅਤ ਕਰੋਪ ਕਰੇ ਕਰਤ ਆਇਆ, ਤਾਂ ਵੀ ਚੀਤਨਾ ਰਾਖਸ ਮਾਇਆ। ਅੰਤ ਵਿੱਚ ਗੱਲ ਕੀਤੀ ਗੁਰੂ ਗੁਰਬਾਣੀ ਨੇ, ਦੇਹ ਬਿਮਲ ਮਤ ਸਦਾ ਸਰੀਰਾ, ਸਹਿਜ ਸਹਿਜ ਗੁਣ ਰਵੇ ਕਬੀਰਾ। ਕਬੀਰ ਜੀ ਕਿਹਾ ਰਾਗ ਸਾਹਿਬ ਚ ਕੀ ਗੱਲ, ਸਾਨੂੰ ਸਮਝਾਉਂਦੇ ਕਿਹੋ ਜਿਹੀਆਂ ਗੱਲਾਂ। ਚੰਗੀ ਮਤ ਦੇ, ਭਰੋਸੇ ਦਾ ਦਾਨ ਦੇ, ਇਹ ਮੇਰੇ ਮਾਲਕਾ ਮੇਰੇ ਤੇ ਰਹਿਮਤ ਕਰ, ਮੈਂ ਤੇਰਾ ਬੱਚਾ ਤੇਰੀ ਬੰਦਗੀ ਕਰਦਾ ਰਹਾ। ਜਿਨ੍ਹਾਂ ਨੇ ਭਰੋਸਾ ਦਾਨ ਮੰਗਿਆ, ਉਹਨਾਂ ਨੇ ਮਾਲਕ ਦੇ ਚਰਨਾਂ ਵਿੱਚ ਖਲੋ ਕੇ ਗੱਲ ਕਹੀ, ਘਰ ਬਾਹਰ ਤੇਰਾ ਪ੍ਰਵਾਸਾ, ਤੂੰ ਜਨ ਕੇ ਹੈ ਸੰਗ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੂ ਹਰ ਰੰਗ। ਉਹਨਾਂ ਦਾ ਬਿਨਾਂ ਗੱਲ ਕਹੀ, ਜਨ ਕੋ ਪ੍ਰਭ ਆਪਣੇ ਕਾ ਤਾਨ, ਜੋ ਤੂੰ ਕਰੇ ਕਰਾਵੇਂ ਸਵਾਮੀ ਸਾਹਿਬ ਮਸਰਤ ਪ੍ਰਵਾਨ। ਉਹਨਾਂ ਦਾ ਭਰੋਸਾ ਹੈ। ਅਰਦਾਸ ਚ ਫਿਰ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਮੈਨੂੰ ਭਰੋਸੇ ਦਾ ਦਾਨ ਦੇ, ਦਾਤੇ ਮੇਰਿਆ, ਮੈਂ ਤੇਰੇ ਅੱਗੇ ਝੋਲੀ ਵਾਲ ਕੇ ਖੜਾ ਹਾਂ। ਆਧਾਰ, ਯਕੀਨ, ਤਕੀਆ, ਖਸਮਾਨਾ, ਸਾਰੇ ਸ਼ਬਦ ਮਿਲਦੇ ਹਨ। ਮੈਨੂੰ ਤੇਰੀ ਟੇਕ, ਤੇਰਾ ਆਸਰਾ, ਤੇਰਾ ਭਰੋਸਾ, ਮੇਰੇ ਅੰਦਰ ਕਿਸੇ ਹੋਰ ਪਾਸੇ ਸੋਚੇ ਹੀ ਨਾ, ਮੇਰੇ ਪੈਰ ਕਿਸੇ ਹੋਰ ਪਾਸੇ ਚੱਲਣ ਹੀ ਨਾ, ਮੇਰੇ ਪੈਰ ਹੋਰ ਪਾਸੇ ਉਹਨੂੰ ਲੈ ਕੇ ਹੀ ਨਾ ਜਾਣ। ਇੰਨਾ ਕੁਛ ਤੇਰੇ ਅੰਦਰ ਯਕੀਨ ਬਣ ਜਾਏ, ਭਰੋਸਾ ਬਣ ਜਾਏ, ਵਿਸ਼ਵਾਸ ਬਣ ਜਾਏ, ਇੰਨਾ ਕੁਛ। ਇੱਕ ਐਸੀ ਲਫ਼ਜ਼ ਹੈ ਜਿਹਦੇ ਵਿੱਚ ਬਹੁਤ ਰਾਜ ਛੁਪੇ ਹੋਏ ਹਨ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਦੁਨੀਆਂ ਲੁੱਟੀ ਜਾ ਰਹੀ ਹੈ ਬੇਭਰੋਸਗੀ ਦੀ। ਮੈਂ ਦੂਜੇ ਲਫ਼ਜ਼ਾਂ 'ਚ ਗੱਲ ਕਰਾਂ, ਸਿੱਖੀ ਦੀ ਤਾਂ ਪੂਰੀ ਯਾਤਰਾ ਹੀ, ਸਿੱਖ ਦੀ ਪੂਰੀ ਯਾਤਰਾ ਹੀ ਭਰੋਸੇ ਦੇ ਉੱਤੇ ਖੜੀ ਹੈ। ਜਿਸ ਸਿੱਖ ਦਾ ਆਪਣੇ ਗੁਰੂ 'ਤੇ ਯਕੀਨ ਨਹੀਂ ਹੈ, ਗੁਰੂ ਦੇ ਕਿਰਦਾਰ ਉੱਤੇ ਯਕੀਨ ਨਹੀਂ ਹੈ, ਜਿਸ ਸਿੱਖ ਦਾ ਗੁਰੂ ਦੇ ਕਿਰਦਾਰ 'ਤੇ ਸ਼ੱਕ ਉੱਡਦਾ ਹੈ, ਉਹ ਸਿੱਖ ਕਦੀ ਗੁਰੂ ਪਾਸੋਂ ਬਖਸ਼ਿਸ਼ ਪਾਤਰਾ ਪ੍ਰਾਪਤ ਨਹੀਂ ਕਰ ਸਕਦਾ। ਸਾਡੇ ਸ਼ੱਕ ਉੱਠੇ ਹੀ ਕਿਉਂ ਕਿ ਗੁਰੂ ਦੀ ਕਥਨੀ ਅਤੇ ਕਰਨੀ ਵਿੱਚ ਫਰਕ ਹੈ? ਸਾਡੇ ਅੰਦਰ ਵਿਚਾਰ ਪੈਦਾ ਹੀ ਹੋਣ, ਗੁਰੂ ਨੇ ਕਿੰਨੇ ਵਿਆਹ ਕਰਾਏ ਅਤੇ ਕਿੰਨੇ ਨਹੀਂ ਕਰਾਏ। ਖਿਆਲ ਕਰਿਓ, ਅਸੀਂ ਇਹ ਦਲੀਲਾਂ ਦੇ ਘੋੜੇ ਦੜਾ ਕੇ ਕਦੀ ਮਸਲਿਆਂ ਦਾ ਹੱਲ ਨਹੀਂ ਕਰ ਸਕਦੇ। ਗੁਰੂ ਦੇ ਵਿਸ਼ਵਾਸ ਅਤੇ ਭਰੋਸਾ ਕਿਉਂ ਨਾ ਸਾਡਾ ਬਣੇ ਵੀ ਗੁਰੂ ਨੇ ਜੋ ਬਾਣੀ 'ਚ ਲਿਖਿਆ ਉਹਦੇ 'ਤੇ ਗੁਰੂ ਪੂਰਾ ਉਤਰਦਾ ਹੈ। ਗੁਰੂ ਨੇ ਆਪਣੀ ਜ਼ਿੰਦਗੀ ਕਮਾਈ ਹੈ, ਗੁਰੂ ਨੇ ਜ਼ਿੰਦਗੀ ਦਿਖਾਈ ਨਹੀਂ ਹੈ। ਜਦੋਂ ਸਾਡੇ ਭਰੋਸੇ ਵਿੱਚ ਥੋੜ੍ਹਾ ਜਿਹਾ ਤਿੜਕਦਾ ਹੈ ਨਾ, ਉਦੋਂ ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਥਿੜਕਦਾ ਹੈ, ਫਿਰ ਅਸੀਂ ਗੁਰੂ ਦੇ ਵਿਰੁੱਧ ਗੱਲਾਂ ਕਰਦੇ ਹਾਂ, ਗੁਰੂ ਨੇ ਆਹ ਕੀਤਾ, ਗੁਰੂ ਨੇ ਆਹ ਕੀਤਾ, ਗੁਰੂ ਨੇ ਆਹ ਕੀਤਾ। ਇਹ ਭਰੋਸੇ ਦੇ ਵਿੱਚ ਕਮੀ ਹੈ, ਤਾਂ ਇਹ ਗੱਲਾਂ ਸਵਾਲ ਪੈਦਾ ਹੁੰਦੇ ਹਨ। ਸਾਨੂੰ ਇੰਨਾ ਭਰੋਸਾ ਹੋਵੇ, ਗੁਰੂ ਇਹ ਕੁਝ ਨਹੀਂ ਕਰ ਸਕਦਾ, ਗੁਰੂ ਇਹ ਨਹੀਂ ਕਰ ਸਕਦਾ, ਗੁਰੂ ਕਰਨ ਦੇ ਸਮਰੱਥ ਹੈ, ਹਰ ਚੀਜ਼ ਕਰਨ ਦੇ ਸਮਰੱਥ ਹੈ, ਤੇ ਇਹ ਭਰੋਸਾ ਹੋਵੇ ਵੀ ਮੇਰੇ ਗੁਰੂ ਨੇ ਤਾਂ ਜੋ ਕੁਝ ਕਿਹਾ ਉਹਦੇ ਤਾਂ ਮੌਤ ਦਾ ਭੈ ਵੀ ਦੂਰ ਕਰ ਦਿੰਦਾ ਹੈ। ਉੱਤੇ ਕਮਾਇਆ ਹੈ ਗੁਰੂ ਨੇ, ਪਰ ਗੁਰੂ ਆਪਣੇ ਸਿੱਖ ਦਾ ਮੌਤ ਦਾ ਭੈ ਵੀ ਦੂਰ ਕਰ ਦਿੰਦਾ ਹੈ। ਭਰੋਸਾ ਤਾਂ ਰੱਖੇ।
ਨਾਮ ਸਤਿਗੁਰ ਪੂਰੇ ਸਾਚ ਕਿਹਾ ਨਾਮ ਤਰੀ ਕੀ ਮੁਕਤੀ ਮੁਕਤੇ ਫੀਤੀ ਚਮਕਾ ਮਾਰਗ ਦੂਰ ਰਿਹਾ। ਕਹਿੰਦੀ ਇਹ ਵਿਸ਼ਵਾਸ ਤਾਂ ਰੱਖ, ਇਹ ਗੱਲ ਤਾਂ ਕਰਕੇ ਦੇਖ, ਦੁਨੀਆਂ ਦਾ ਦਾਰਾਂ ਵਾਂਗੂ ਨਾ ਤੁਰ। ਜਿਹੜੇ ਪਿੰਡੇ ਤੇ ਦੁਨੀਆਂ ਲੁੱਟੀ ਬੇਭਰੋਸੇ ਵਾਲੇ ਲੁੱਟੇ ਜਾਂਦੇ ਹਨ, ਸਿੱਖ ਉੱਧਰ ਨਹੀਂ ਜਾਂਦਾ। ਖਿਆਲ ਕਰਨਾ, ਇੱਕ ਬੜੀ ਕਮਾਲ ਦੀ ਗੱਲ ਆਉਂਦੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ, ਜਿਹੇ ਪਿੰਡੇ ਲੁੱਟੀ ਪਨਹਾਰੀ ਸੋ ਮਾਰਗ ਸੰਤਨ ਦੁਰਾਰੀ। ਵੀ ਜਿਹੜੇ ਪਿੰਡੇ ਤੇ ਚੱਲ ਕੇ ਦੁਨੀਆਂ ਲੁੱਟੀ ਜਾ ਰਹੀ ਹੈ ਨਾ, ਬੇਵਿਸ਼ਵਾਸੀ ਦੀ ਪਿੰਡਾ ਜਿਹੜਾ ਕਰ ਰਹੀ ਹੈ, ਬੇਭਰੋਸਗੀ ਦੀ ਯਾਤਰਾ ਦੁਨੀਆਂ ਕਰ ਰਹੀ ਹੈ, ਉਹਦੇ ਨਾਲ ਮੇਰਾ ਦੂਰ ਦਾ ਵੀ ਸੰਬੰਧ ਨਹੀਂ ਹੈ। ਰੱਬ ਦੇ ਪਿਆਰਿਆਂ ਦਾ ਸੰਬੰਧ ਉਸ ਮਾਰਗ ਦਾ ਹੁੰਦਾ ਹੀ ਨਹੀਂ। ਸਾਡਾ ਅੰਦਰ ਤਾਂ ਇੰਨਾ ਕੁ ਭਰੋਸਾ, ਇੰਨਾ ਵਿਸ਼ਵਾਸ ਹੋਣਾ ਚਾਹੀਦਾ ਆਪਣੇ ਗੁਰੂ ਦੇ ਉੱਤੇ, ਆਪਣੇ ਸਤਿਗੁਰ ਦੇ ਉੱਤੇ, ਆਪਣੇ ਨਿਰੰਕਾਰ ਦੇ ਉੱਤੇ, ਆਪਣੇ ਪਿਆਰੇ ਦੇ ਉੱਤੇ, ਆਪਣੇ ਪ੍ਰੀਤਮ ਦੇ ਉੱਤੇ, ਕਿ ਇਹਦੇ ਹੱਥ ਮੇਰੀ ਡੋਰ ਹੈ, ਇਹ ਮੈਨੂੰ ਆਪਣੇ ਘਰ ਚ ਲੈ ਕੇ ਜਾਏਗਾ। ਇੱਕੋ ਬਾਣੀ ਦੀ ਤੁੱਕ, ਜੇ ਪਿੰਡੇ ਲੁੱਟੀ ਪਨਹਾਰੀ ਸੋ ਮਾਰਗ ਸੰਤਨ ਦੁਰਾਰੀ, ਸਤਿਗੁਰ ਪੂਰੇ ਸਾਚ ਕਿਹਾ ਨਾਮ ਤੇਰੇ ਕੀ ਮੁਕਤੇ ਬੀਤੀ ਜਮਕਾ ਮਾਰਗ ਦੂਰ ਰਿਹਾ। ਮੈਨੂੰ ਇੰਨਾ ਭਰੋਸਾ ਹੈ, ਇੰਨਾ ਵਿਸ਼ਵਾਸ ਹੈ। ਗੁਰਬਾਣੀ ਚ ਗੜੀ ਕਮਾਲ ਦੀ ਗੱਲ ਕੀਤੀ ਸਤਿਗੁਰੂ ਜੀ ਨੇ, ਕਹਿੰਦੇ ਨੇ ਸਭ ਇਕੱਠੇ ਹੋਏ ਆਇਆ, ਕਰ ਜਾਸਨ ਵਾਟ ਵਟਾਇਆ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ। ਸ੍ਰੀ ਰੰਗ ਵਿੱਚ ਗੁਰੂ ਪਾਤਸ਼ਾਹ ਦਾ ਬਚਨ ਹੈ। ਗੁਰਮੁਖ ਕੌਣ ਨੇ? ਜਿਹੜੇ ਭਰੋਸਗੀ ਦੀ ਯਾਤਰਾ ਤੇ ਚੱਲਦੇ ਹਨ। ਮਨਮੁਖ ਕਿਹੜੇ ਨੇ? ਜਿਹੜੇ ਆਪਣੇ ਮਨ ਤੇ ਭਰੋਸਾ ਰੱਖ ਕੇ ਬੈਠੇ ਹਨ। ਲਾਹਾ ਕੌਣ ਲੈ ਜਾਂਦਾ? ਜਿਹੜੇ ਗੁਰੂ ਦੇ ਭਰੋਸੇ ਦੇ ਉੱਤੇ ਜ਼ਿੰਦਗੀ ਨੂੰ ਜਿਉਂਦੇ ਨੇ। ਗੁਰੂ ਦੇ ਭਰੋਸਾ ਤਾਂ ਰੱਖ, ਭਰੋਸਾ ਹੈ ਮਰਨਾ ਸਭ ਨੇ ਹੈ। ਭਰੋਸਾ ਇਹ ਹੋਵੇ ਕਿ ਮੇਰਾ ਮਰਨ ਦਾ ਮਾਰਗ ਵੀ ਉਹ ਨਹੀਂ ਜਿੱਥੇ ਦੁਨੀਆਂ ਮਰਦੀ ਹੈ। ਭਰੋਸਾ ਰੱਖ, ਤੈਨੂੰ ਮੌਤ ਦਾ ਡਰ ਕਿਉਂ ਆਉਂਦਾ? ਤੇਰਾ ਤਾਂ ਮਾਰਗ ਹੀ ਨਿਵੇਕਲਾ ਹੈ, ਤੇਰਾ ਤਾਂ ਮਾਰਗ ਹੀ ਵੱਖਰਾ ਹੈ। ਜੇ ਅਸੀਂ ਦਰ ਦਰ ਤੇ ਭਟਕਦੇ ਰਵਾਂਗੇ, ਭਰੋਸ ਬੇਭਰੋਸਗੀ ਦੀ ਯਾਤਰਾ ਵਿੱਚ ਤੁਰਦੇ ਰਹਾਂਗੇ, ਤਾਂ ਖਿਆਲ ਕਰਨਾ ਫਿਰ ਗੁਰੂ ਦੇ ਘਰ ਦੀ ਖੁਸ਼ਬੂ ਸਾਨੂੰ ਨਹੀਂ ਮਿਲ ਸਕਣੀ, ਗੁਰੂ ਦੇ ਘਰ ਦੀ ਵਡਿਆਈ ਸਾਨੂੰ ਨਹੀਂ ਮਿਲ ਸਕਣੀ। ਜਿਹੜੀ ਭਰੋਸੇ ਦਾ ਦਾਨ ਮੰਗ ਕੇ ਸਾਨੂੰ ਮਿਲਣੀ ਚਾਹੀਦੀ ਹੈ, ਇਹ ਅਰਦਾਸ ਦੇ ਸ਼ਬਦ ਕੇਵਲ ਕਹਿਣ ਲਈ ਨਹੀਂ ਹਨ। ਭਰੋਸਾਦਾਰ ਬਸ, ਇਹ ਤਾਂ ਆਤਮ ਸਮਰਪਣ ਹੈ। ਉਸ ਮੇਰੇ ਭਰੋਸੇ ਦੇ ਵਿੱਚ ਆਤਮ ਸਮਰਪਣ ਕਰਨ ਦੀ ਗੱਲ ਹੈ। ਇਹ ਕੇਵਲ ਕਹਿਣ ਨਾਲ ਨਹੀਂ ਮਿਲਣੀ, ਜ਼ਬਾਨ ਨੂੰ ਬੋਲ ਕੇ ਨਹੀਂ ਮਿਲਣੀ। ਇੱਕ ਬੜੀ ਉਦਾਹਰਨ ਗੁਰਬਾਣੀ ਦੇ ਵਿੱਚ ਵੀ ਆਈ, ਤੇ ਇੱਕ ਕਵੀ ਨੇ ਵੀ ਬੜੀ ਉਦਾਹਰਨ ਜੀ ਦਿੱਤੀ ਵੀ ਭਵਰਾ ਫੁੱਲਾਂ ਦੇ ਉੱਤੇ ਬੈਠਦਾ, ਸਾਰੇ ਫੁੱਲਾਂ ਦੇ ਉੱਤੇ ਮਟਰਾਉਂਦਾ, ਪਰ ਚੰਬੇ ਦਾ ਫੁੱਲ ਉੱਪਰ ਕਦੀ ਭਵਰਾ ਨਹੀਂ ਬੈਠਦਾ। ਦੇਖੋ ਇਹਨੇ ਭਰੋਸਾ ਤੇ ਬੇਭਰੋਸੇ ਦੀ ਗੱਲ ਦੀ ਕਿਆ ਕਮਾਲ ਦੀ ਉਦਾਹਰਨ ਕਵੀ ਨੇ ਦਿੱਤੀ ਹੈ। ਸੱਜਣ ਨੇ ਪੁੱਛ ਲਿਆ, ਚੰਬੇ ਦੇ ਫੁੱਲ ਤੈਨੂੰ ਰੱਬ ਨੇ ਸੁਹੱਪਣ ਦਿੱਤਾ ਹੈ, ਤੈਨੂੰ ਰੱਬ ਨੇ ਖੂਬਸੂਰਤੀ ਦਿੱਤੀ ਹੈ, ਰੰਗ ਦਿੱਤਾ ਹੈ, ਖੁਸ਼ਬੂ ਦਿੱਤੀ ਹੈ, ਪਰ ਮੈਨੂੰ ਦੱਸ ਕੀ ਉਗਣ ਨੇ ਤੇਰੇ ਵਿੱਚ? ਕਿਆ ਭਵਰਾ ਸਾਰਿਆਂ ਫੁੱਲਾਂ ਉੱਤੇ ਬੈਠਦਾ ਹੈ, ਪਰ ਤੇਰੇ ਤੇ ਕਿਉਂ ਨਹੀਂ ਬੈਠਦਾ? ਚੰਬੇ ਦੇ ਫੁੱਲ ਨੇ ਬੜਾ ਕਮਾਲ ਦਾ ਜਵਾਬ ਦਿੱਤਾ, ਤੈਨੂੰ ਪਤਾ ਹੈ ਮੈਂ ਉਹਨੂੰ ਕਿਉਂ ਨਹੀਂ ਉਹ ਬੈਠ ਉਹ ਇਹ ਨਹੀਂ ਕਿ ਉਹ ਨਹੀਂ ਬੈਠਦਾ, ਅਸਲ ਵਿੱਚ ਗੱਲ ਹੈ ਕਿ ਮੈਂ ਉਹਨੂੰ ਬੈਠਣ ਨਹੀਂ ਦਿੰਦਾ। ਉਹ ਕਿਉਂ? ਕਹਿੰਦਾ ਤੈਨੂੰ ਪਤਾ ਬੇਈਮਾਨ ਹੈ। ਬੇਈਮਾਨ ਕਿਉਂ ਹੈ? ਕਹਿੰਦਾ ਸਰੀਰ ਤੋਂ ਕਾਲਾ, ਮੂੰਹ ਤੋਂ ਪੀਲਾ, ਕਹਿਣ ਲੱਗੇ ਬੇਵਫਾਈਆਂ ਕਰਨ ਵਾਲਿਆਂ, ਭਰੋਸੇ ਤੋਂ ਥਿੜਕਣ ਵਾਲਿਆਂ ਦੇ ਮੂੰਹ ਪੀਲੇ ਹੁੰਦੇ ਹਨ। ਚੰਬੇ ਦਾ ਫੁੱਲ ਕਹਿੰਦਾ ਮੇਰੇ ਕੋਲ ਆਉਣਾ ਚਾਹੁੰਦਾ ਹੈ, ਮੈਂ ਇਹੋ ਜਿਹੇ ਬੇਪ੍ਰਤੀਤੇ ਨੂੰ, ਬੇਭਰੋਸੇ ਵਾਲੇ ਨੂੰ ਕੋਲ ਬੈਠਣ ਹੀ ਨਹੀਂ ਦਿੰਦਾ, ਜਿਹੜਾ ਥਾਂ ਥਾਂ ਦੇ ਉੱਤੇ ਜਾ ਕੇ ਭਟਕਦਾ ਹੋਵੇ, ਥਾਂ ਥਾਂ ਤੇ ਜਾ ਕੇ ਖੁਸ਼ਬੂ ਮੰਨਦਾ, ਜਿਹਨੂੰ ਸਵਾਦ ਆਉਂਦਾ ਹੋਵੇ, ਮੈਂ ਉਹਨੂੰ ਨੇੜੇ ਬੈਠਣ ਹੀ ਨਹੀਂ ਦਿੰਦਾ। ਕਿਉਂ? ਕਹਿੰਦਾ ਕੁਛ ਸਮੇਂ ਲਈ ਮਿੱਠੀ ਬੋਲੀ ਬੋਲਦਾ ਹੈ, ਤੇ ਬੋਲਦਾ ਵੀ ਉਦੋਂ ਹੈ ਜਦੋਂ ਉਹਨੇ ਫੁੱਲ ਉੱਤੇ ਬੈਠਣਾ ਹੁੰਦਾ ਹੈ, ਰਸ ਸੁਗੰਧੀ ਲੈ ਕੇ ਇੱਕ ਫੁੱਲ ਨੂੰ ਛੱਡ ਕੇ ਦੂਜੇ ਫੁੱਲ ਤੇ ਚਲਾ ਜਾਂਦਾ। ਚੇਤੇ ਰੱਖੀ, ਕਹਿਣ ਲੱਗਾ ਮੇਰੇ ਚ ਕੋਈ ਘਾਟ ਨਹੀਂ, ਚੰਬੇ ਦਾ ਫੁੱਲ ਕਹਿੰਦਾ, ਪਰ ਦਰ ਦਰ ਤੇ ਭਰੋਸਾ ਕਰਨ ਵਾਲੇ ਨੂੰ ਮੈਂ ਕਦੀ ਆਪਣੇ ਨੇੜੇ ਨਹੀਂ ਲੱਗਣ ਦਿੰਦਾ। ਇਹ ਕਮਾਲ ਦੇ ਬੋਲ ਉਹਨੇ ਵਰਤੇ, ਚੰਬਾ
तुझ में तीन गुण रूप रंग रबास बांके अवगुण तुझ विखे भवर ना बैठे पास। तो सोने केड़ी अवगुण ने तेरे विच भवरा तेरे कोल नहीं आता। तो चंबे दे फुल ने कहा मीता मुझ में तीन गुण रूप रंग अरबास पर ठोर ठोर के मत को कौन बिठावे पास। दर दर दियां ठोकरां करन वाले नूं किहड़ा अपनी झोलवी थां देवे। थां थां ते भटकण वाले दा जिहदा भरोसा ही नहीं है फुल ते उहने थां थां ते फुल्लां दा रस चूसणा, मैं उहनूं नेड़े क्यों दवां। बस इहो ही भरोसा है, इहो ही साडा आत्मक बल है, ताकत है वी असीं गुरू छड्ड के किते नहीं जाणा। भरोसा है असीं दुख सुख सह लैंदे हां। भरोसा रख ये केड़ी दुख आने हैं सुख आने हैं भुख आनी है रिजना है उहदे ते भरोसा रखे उहदी दाता हन। जिहड़ा जप दी बाणी विच गुरु साहब ने कहा केतियां दुख भूख सद मार पर यह रखी अगे भरोसा केड़ी ए पे दात तेरी दातार। यह भरोसा दवाउंदा है गुरु के उत्ते विश्वास दवाउंदा है ये दात मेरे मालिक दी है। जदों इन्ना भरोसा बन जाएगा इन्ना विश्वास बन जाएगा मेरा बल थिड़कदा भी होवे तां फिर भी बंदा कहिंदा मैं तेरे ते भरोसा करके चलां। ये दान मंगना गुरु अगों कि महाराज दुख आ जाए सुख आ जाए लाभ हो जाए घाटा पै जाए खुशी आ जाए गमी आ जाए मान हो जाए अपमान हो जाए पदवी मिल जाए पदवी तो उधर जावां मैनू राजगद्दी मिल जाए राजगद्दी उधर जावां पर कदी भी अपने गुरु के चरणा तो ना थिड़कां। यह है भरोसे का दान। जिन्हां ने भरोसा किया उन्हां भरोसा वालियां दे बेड़े जिहड़े हन उह पार हो जांदे हन। उह भरोसे वाले जिहड़े हन इस संसार तो पार कर जांदे हन। एक ऐसा भरोसे की दान जिहड़ी गुरु पातशाह ने सानूं दित्ती है। जदों मनुख दा अपना आप नहीं चलदा तो फिर गुरु पातशाह कहण लगे भलिया देख किहदे ते भरोसा करना चाहुंदा किथे संसार विच किथे भरोसा रख के बिचर रहा है। एक बड़ा प्यारा शब्द राम की राग च आउंदा है गुरु पातशाह दा कहिंदे किस परवासे विचने भवन मूड मगद तेरा संगी कवन। भी नावने वाला साथी तो एक वाहिगुरु है होर कोई है नहीं फिर किहदे भरोसे ते रख के तू जिंदगी जीव रहा है। तेनूं पता नहीं वह नितानियां दा तान है वह न्यासरियां दा आसरा है वह बड़ा ताकतवर है भरोसा उहदे ते क्यों नहीं रखता। दुनिया की बाहवां ते दुनिया के बाहवां ते मान करके बैठा है तेनूं पता नहीं मेरे वाहिगुरु दीआं बाहवां किन्नीआं मजबूत हन। वह तो सारी दुनिया नूं अपने इकलावे विच लै के बैठा है ते सारिआं ते बख्शा करन वाला है। तेनूं अजे तक इह वी गल पता नहीं लगी क्यों नहीं भरोसा बनिया। तेरे अंदर कोई ना कोई कमी है तेरे अंदर कितना ना कितने कमी है। भरोसा दान मंगन का अर्थ यह भी है कि साडा वाहिगुरु के उपर पूरा यकीन बनिया हो यकीन हो उस बौड़ी का। पर यह कि असं आप भरोसे योग बनीए साढ़े उपर भी भरोसा ता ही किया जा सकता जिस भरोसे योग बनीए सिदक वाले बनीए। भरोसे वाले का ही असल में इस संसार के उत्तों असीं कह सकते हाँ कि आवा जाण का चक्कर खत्म हो सकता है। भरोसा दान का मंगल ये मतलब यह नहीं है कि असीं सिर्फ लफ्जी जबान ना बोल दिते ते जबान बोल के ही साड़ी ये गल कर दे नहीं। भरोसा एक बड़ी गहरी अपने आप विच फिलोसफी लैके बैठा होया है। जिस ते भरोसा होवे उहदे अगे आत्म समर्पण ही करना चाहुंदा है। भरोसा सी भाई लहणे नूं गुरु नानक देव पातशाह दे अगे उस लहणे नूं जदों कहा लहणे सारे चले गए तू क्यों नहीं जाता ते लहणा हाथ जोड़ के खड़ा हो गया पातशाह उहनां दा कोई होर टिकाणा होएगा वह चले गए मेरा तेरे तो बिना टिकाणा ही नहीं मैं दस तेरा दर छड़ के कित्थे जावां। लहणे दा भरोसा सी ते इस भरोसे ने ही उस लहणे नूं गुरु अंगद देव पातशाह बना दिता। इस भरोसे ने ही भरोसगी की यात्रा है। भरोसा किया बाबा अमरदास ने गुरु अंगद देव महाराज ते 12 साल कमाई की मेहनत की उस भरोसे के उत्ते उस भरोसे तो गुरु अमरदास पातशाह हो गए। भरोसा किया जतीम बच्चे ने
ਲਾਹੌਰ ਦੀਆਂ ਗਲੀਆਂ ਵਿੱਚ ਰੁਲਣ ਵਾਲੇ ਉਸ ਜਤੀਮ ਬੱਚੇ ਨੇ ਇਸ ਗੁਰੂ ਘਰ ਦੇ ਉੱਤੇ ਉਹ ਗੁਰੂ ਦਾ ਸਿੰਘਾਸਨ ਛਤਰ ਭਾਈ ਜੇਠੇ ਤੋਂ ਝੁਲਦਾ ਹੋਇਆ ਗੁਰੂ ਰਾਮਦਾਸ ਮਹਾਰਾਜ ਦੀ ਪਦਵੀ ਤੱਕ ਲੈ ਗਿਆ। ਸਫ਼ਰ ਇੰਨਾ ਵਕਤ ਉੱਥੇ ਜਾ ਪਹੁੰਚਿਆ ਸ਼ਰੀਕਾਂ ਦੇ ਮਹਿਣੇ। ਜਦੋਂ ਸ਼ਰੀਕਾਂ ਨੇ ਆ ਕੇ ਗੋਇੰਦਵਾਲ ਦੇ ਵਿੱਚ ਲਾਂਭਾ ਦਿੱਤਾ, ਉਹ ਭੁਲਿਆ ਭੁਲਿਆ ਕਦੀ ਕੋਈ ਸਹੁਰਿਆਂ ਦੇ ਘਰ ਆ ਕੇ ਵੀ ਮਿੱਟੀ ਦੀਆਂ ਟੋਕਰੀਆਂ ਢੋਂਦਾ? ਜੇ ਟੋਕਰੀ ਹੀ ਢੋਣੀ ਸੀ ਤਾਂ ਲਾਹੌਰ ਦੀਆਂ ਗਲੀਆਂ ਵਿੱਚ ਢੋ ਲੈਂਦਾ। ਉਹਨੇ ਫੜ ਚ ਉਸ ਜੇਠੇ ਨੇ ਚਰਨ ਫੜ ਲਏ ਗੁਰੂ ਰਾਮਦਾਸ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ। ਕਹਿਣ ਲੱਗਾ, ਪਾਤਸ਼ਾਹ ਇਹਨਾਂ ਭੋਲੇ ਨੇ, ਅਣਜਾਣ ਹਨ, ਇਹਨਾਂ ਨੂੰ ਮਾਫ਼ ਕਰ ਦਿਓ, ਇਹਨਾਂ ਨੂੰ ਬਖਸ਼ ਦਿਓ। ਇਹਨਾਂ ਨੂੰ ਕੀ ਪਤਾ ਕਿ ਜਿੰਨਾ ਆਨੰਦ ਮੈਨੂੰ ਇਸ ਟੋਕਰੀ ਵਿੱਚੋਂ, ਸਿਰ 'ਤੇ ਟੋਕਰੀ ਚੁੱਕਣ ਵਿੱਚ ਆਉਂਦਾ ਹੈ, ਇਹਨਾਂ ਆਨੰਦ ਤਾਂ ਕਿਸੇ ਬਾਦਸ਼ਾਹ ਨੂੰ ਰਾਜ ਸਿੰਘਾਸਨ 'ਤੇ ਬੈਠ ਕੇ ਵੀ ਨਹੀਂ ਆਉਂਦਾ। ਇਹਨਾਂ ਨੂੰ ਕੀ ਵਿਚਾਰ, ਇਹਨਾਂ ਦਾ ਭਰੋਸਾ ਨਹੀਂ ਹੈ, ਇਹਨਾਂ ਦਾ ਵਿਸ਼ਵਾਸ ਨਹੀਂ ਹੈ, ਇਹਨਾਂ ਨੂੰ ਇਹ ਪਤਾ ਨਹੀਂ ਹੈ। ਇਹ ਭਰੋਸਗੀ ਹੈ, ਭਰੋਸਗੀ ਦੀ ਯਾਤਰਾ ਹੈ। ਭਰੋਸਾ ਕੀਤਾ ਭਾਈ ਦਇਆ ਰਾਮ ਤੇ ਉਹਨਾਂ ਦੇ ਚਾਰ ਸਾਥੀਆਂ ਨੇ। ਕਲਗੀਧਰ ਦੀ ਚਮਕਦੀ ਹੋਈ ਸ਼ਮਸ਼ੀਰ ਦੇ ਅੱਗੇ ਆਪਣੀਆਂ ਗਰਦਨਾਂ ਝੁਕਾ ਕੇ ਇਹੋ ਹੀ ਕਿਹਾ ਸੀ, ਪਾਤਸ਼ਾਹ ਇਹ ਸੀਸ ਤੁਹਾਡਾ ਹੈ, ਜਿਵੇਂ ਚਾਹੋ ਇਹਨੂੰ ਵਰਤ ਸਕਦੇ ਹੋ। ਭਰੋਸਾ ਸੀ ਨਾ, ਇੱਕ ਆਵਾਜ਼ ਦਿੱਤੀ ਕਲਗੀਧਰ ਪਾਤਸ਼ਾਹ ਨੇ, ਭਾਈ ਦਇਆ ਰਾਮ ਜੀ ਖੜੇ ਹੋ ਗਏ ਭਰੋਸਾ ਰੱਖ ਕੇ ਤੇ ਹੱਥ ਜੋੜ ਕੇ ਕਹਿਣ ਲੱਗੇ, ਪਾਤਸ਼ਾਹ ਅਸੀਂ ਤਾਂ ਹੁਕਮ ਰਜਾਈ ਚੱਲਣ ਦੀ ਜਾਚ ਸਿੱਖ ਰਹੇ ਹਾਂ, ਹੁਕਮ ਰਜਾਈ ਚੱਲਣ ਦੀ ਜਾਚ ਸਿੱਖ ਰਹੇ ਹਾਂ। ਇਹ ਭਰੋਸਾ ਹੈ ਭਾਈ ਦਇਆ ਰਾਮ ਦਾ ਆਪਣੇ ਗੁਰੂ ਗੁਰੂ ਦੇ ਉੱਤੇ। ਇਸ ਭਰੋਸਗੀ ਦੇ ਵਿੱਚੋਂ ਉਹ ਪਿਆਰ ਪੈਦਾ ਹੋਇਆ ਤੇ ਜਿਸ ਨੇ ਭਰੋਸਾ ਕੀਤਾ ਉਹ ਗੁਰੂ ਦਾ ਪਿਆਰਾ ਬਣ ਗਿਆ। ਤੇ ਜਦ ਤੱਕ ਗੁਰੂ ਦਾ ਨਾਮ ਚੱਲਦਾ ਹੈ, ਨਾਲ ਚੱਲਦਾ ਹੈ, ਦੁਨੀਆਂ ਰਹੇ ਨਾ ਰਹੇ, ਇਹ ਨਾਮ ਚੱਲੇਗਾ। ਉਹਨਾਂ ਪੰਜਾਂ ਦਾ ਨਾਮ ਵੀ ਗੁਰੂ ਦੇ ਨਾਲ ਹੀ ਚੱਲੇਗਾ, ਕਿਉਂਕਿ ਉਹਨਾਂ ਨੇ ਭਰੋਸਗੀ ਦੀ ਯਾਤਰਾ ਕਮਾਈ ਹੈ, ਆਪਣਾ ਸੀਸ ਭੇਟ ਕੀਤਾ ਭਰੋਸਾ ਕਰਕੇ। ਇਹ ਹੈ ਭਰੋਸਗਾ ਦਾ ਸ਼ਬਦ, ਜਿਹੜਾ ਭਰੋਸਾ ਇੱਕ ਛੋਟਾ ਜਿਹਾ ਸ਼ਬਦ ਜਾਪਦਾ ਹੈ ਦੇਖਣ ਨੂੰ। ਇੱਕ ਛੋਟੇ ਜਿਹੇ ਭਰੋਸੇ ਦੇ ਸ਼ਬਦ ਵਿੱਚੋਂ ਅਸੀਂ ਕੀ ਲੱਭ ਸਕਦੇ ਹਾਂ? ਇਸ ਭਰੋਸੇ ਦੇ ਵਿੱਚੋਂ ਅਸੀਂ ਉਹ ਲੱਭ ਸਕਦੇ ਹਾਂ ਜਿਹੜਾ ਆਮ ਬੰਦਾ ਤਰਲੇ ਕਰਦਾ, ਦੁਨੀਆਦਾਰ ਤਰਲੇ ਕਰਦਾ ਹੈ, ਉਹਨੂੰ ਨਹੀਂ ਮਿਲਦਾ। ਠਾਕੁਰ ਦਾ ਭਰੋਸਾ ਵੀ ਪਿਆਰਿਓ ਪ੍ਰਾਪਤ ਹੋ ਜਾਏ ਤਾਂ ਜ਼ਿੰਦਗੀ ਦੇ ਸਾਰੇ ਕਾਰਜ ਰਾਸ ਹੋ ਜਾਂਦੇ ਹਨ। ਤੇਰਾ ਭਰੋਸਾ ਪਿਆਰੇ ਆਣ ਨਾ ਜਾਣਾ ਬੇਸਾ, ਇਹ ਗੱਲ ਕਹਿ, ਇਹ ਗੱਲ ਬੋਲ। ਅਰਦਾਸ ਦੇ ਜਦੋਂ ਸ਼ਬਦ ਆਉਣ, ਆਪਣੇ ਆਪ ਨੂੰ ਸਮਰਪਣ ਕਰਦੇ, ਤੇਰਾ ਪੂਰਾ ਵਿਸ਼ਵਾਸ ਆਪਣੇ ਗੁਰੂ 'ਤੇ ਚਲਾ ਜਾਏ, ਵੀ ਹੇ ਮੇਰੇ ਮਾਲਕਾ, ਜੋ ਕੁਝ ਤੂੰ ਕਰਨਾ ਹੈ, ਜੋ ਕੁਝ ਤੂੰ ਕਰ ਰਿਹਾ ਹੈ, ਜੋ ਤੂੰ ਕਰੇ ਕਰਾਵੇਂ, ਸਵਾਮੀ ਸਾਹਿਬ ਮਸਲਤ ਪ੍ਰਵਾਨ, ਮੇਰਾ ਭਰੋਸਾ ਹੈ, ਮੇਰਾ ਵਿਸ਼ਵਾਸ ਹੈ, ਮੇਰਾ ਯਕੀਨ ਹੈ ਕਿ ਤੂੰ ਮੇਰੇ ਭਲੇ ਲਈ ਕਰ ਰਿਹਾ ਹੈ। ਇਹ ਹੈ ਉਹ ਸ਼ਬਦਾਵਲੀ ਜਿਹੜੀ ਅਰਦਾਸ ਵਿੱਚ ਸਾਨੂੰ ਪੰਥ ਨੇ ਪਾਸ ਕਰਕੇ ਦਿੱਤੀ। ਅੱਜ ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਦੀ ਆਪ ਪਾਸੋਂ ਖਿਮਾ ਮੰਗ ਰਿਹਾ ਹਾਂ। ਪਿਆਰ ਸਤਿ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।